हां औखा वेला आज है कोई ठिकाना बाणी जाना है अपना औखे वेले टाली जानन फिर आराम सी आसरा बाण जासी ओ खलो खलो वा मियां खलो बलियो आ रन नसावित नहीं जानते ने कौन ने आ मेरे मुंह वाले गौर नाल देख ते रन नसावण वाला लगदा पे है पिछले पिंडम लोग चौधरी साडे नाल जुलम करदे हां असि तां दर बदर होए बने असि तां सिर लुकावण वास्ते जगह लभदे बने ते सिर ते बाहर साडी बहन जवान दा साडे सिर ते है खानदानी और शरीफ आदमी लगता पे समझदार लगता पे अल्लाह के बंदे शराफत साडी वट ते पई है आ जा मेरे नाल बहु बहु आए घर आज तू थोड़ा है खावो पीवो रो सौ बो कोई टेंशन नहीं आयो रा महिंदर दे थक जासे ओए अल्लाह दे बंदिया तू कोई बड़ा नेक इंसान है तेनू साडा किन्ना ख्याल है साडी बहन जवान दा तेनू किन्ना ख्याल है मैनू तू बड़ा नेक और शरीफ इंसान लगदा पेंदो अल्लाह दे बंदिया ਅੰਤਹਾਏ ਸ਼ਰੀਫ ਸਾਡਾ ਪੂਰਾ ਖਾਨਦਾਨ ਸ਼ਰੀਫ ਸਾਡੀ ਸ਼ਰਾਫਤ ਦੇ ਟਾਣ ਕੱਢ ਕੇ ਪਏ ਤੇਰਾ ਨਾਮ ਕੀ ਹੈ ਮੇਰਾ ਨਾਮ ਮੌਲਾ ਬਖਸ਼ ਅੱਛਾ ਮੌਲਾ ਬਖਸ਼ ਤੇਰਾ ਨਾਮ ਵੀ ਬੜਾ ਸ਼ਰੀਫ ਸੋਹਣਾ ਤੇਰਾ ਨਾਮ ਕੀ ਹੈ ਮੇਰਾ ਨਾਮ ਰਮਜ਼ੀ ਸਿਆਣਾ ਹੁੰਦਾ ਹੁਣ ਤਾਂ ਸਿਆਣਾ ਵੀ ਖਤਮ ਹੋ ਗਿਆ ਇਹਦਾ ਨਾਮ ਕੀ ਹੈ ਮੇਰਾ ਨਾਮ ਹੈ ਗਫੂਰਾ ਗਫੂਰਾ ਇਹਦਾ ਨਾਮ ਗਫੂਰਾ ਉਹਦਾ ਨਾਮ ਕੀ ਹੈ ਸੋਹਣ ਦਾ ਨਾਮ ਹੈ ਸੱਬਾ ਸੱਬਾ ਹਾਂ ਠੀਕ ਹੈ ਸੱਬਾ ਪਰੇਸ਼ਾਨ ਨਾ ਘਰ ਤੇਰਾ ਹੈ अल्लाह दया बंदिया तू किड्डा अच्छा इंसान है किड्डा शरीफ इंसान है साडी बहन दा बार हुणे सिर तू ला के आ दे हत्थां ते लै ले अच्छा गल ए बे तुसी हुण सुकून करो मैं तुहाडे खावण पीवण दा बंदोबस्त करते आया ए तां बड़ी मेहरबानी है जनाब तुहाडी बहुत शुक्रिया अल्लाह तेरा भला करे लो जी आपां नूं सिर लुकावण वास्ते जगह लभ गई है ते अगा सिस्टम वी चल जाए अल्लाह चले नौकरी रख ही लिया सही तू तो बूटिया का सत्यानाश की खड़ा सॉरी चौधरी साहब सॉरी चौधरी साहब सॉरी यार पानी छानी नहीं लाता सारे सुके पे ने बूटे बूटिया गल छा गल अपने डेरे मेहमान आए बैठे ने दो बंदे ते एक छोर सोनी वो आंदे ने बेसी दा जड़ा सिर तू बाहर ला मनाए ते भाई शायद चरन अपन पत जामनी गई अच्छा आ जा मेरे नाल अगे पूरे पिंड च मशहूर है छड़े छड़े हुण रन ते अपने डेरे च बैठी है चल ते निकाह सटियो दे नाल वाला बख्शा जे होया झूठ ते गल चंगी नहीं है मैं पहले भी बड़े धोखे खा चुका ते जे गल होई सच्ची अपने बहुत ही तंग परेशान ढेर सारे मैं आख्या भाई आए घर तुहाडा आद आए बस किस्मत दियां चौधरी साहब हीरे हासे ते रुले बने बस बस परेशान ना हो जवाना तुहाडा बोझ हुण चौधरी चुकेगा चौधरी अच्छा बड़ी मेहरबानी है जनाब तुम्हारी नवाजिश है चौधरी साहब इधर मेरे लिए तवज्जो करो जे अगर तुसी ये बोझ चावना है तो असि तुम्हारे सिर ते रख दिसा लेकिन पहले बंदियां नाल गल करिंदी हो अच्छा अच्छा चल कर कर चौधरी साहब साडियां जमीना एक मुरब्बा जमीन है पिछा पिंड दे विच गिरवी पिया होया है चौधरी कोल वड्डे चौधरी कोल
मसला साडा हल हो सी तां गल ही है तां असीं सिर तों बाहर उठा सकने आ। ओए तुहानूं परेशान होण दी लोड़ नहीं हैगी, किन्ना कर्जा है तुहाडा? चौधरी साहब कर्जा तां एडा कोई नहीं, अगर वेख्या जावे तां एक मुरब्बा जमीन है ते 5 लाख रुपया है सिर्फ, ते जे अगर 5-1 लाख 4 लाख होर हो जावे तां असीं आदी बहन दी शादी कर ली सां, ते 5 लाख हो जावे तां असीं जिहड़ा जमीन आजाद करा ली सां। चौधरी साहब मेरे ने देखो। हां हां सुन चौधरी साहब, ਮੈਨੂੰ ਤੁਹਾਡੀਆਂ ਨਜ਼ਰਾਂ ਦੱਸਦੀਆਂ ਪਈਆਂ ਕਿ ਸਾਨੂੰ ਕਰਜ਼ਿਆਂ ਤੋਂ ਆਜ਼ਾਦ ਵੀ ਤੁਸੀਂ ਕਰਸੋ ਤੇ ਆ ਬਹਿਣ ਦੇ ਬੋਝ ਤੋਂ ਵੀ ਆਜ਼ਾਦ ਤੁਸੀਂ ਕਰਸੋ। ਪਰੇਸ਼ਾਨ ਹੋਣ ਦੀ ਕੋਈ ਲੋੜ ਨਹੀਂ, ਤੁਹਾਡੇ ਸਾਰੇ ਕਰਜ਼ੇ ਮੇਰਾ ਵੀਰਾ ਅਸੀਂ 1 ਮਿੰਟ ਪਹਿਲੇ ਲਾ ਸਟ ਸੀ। ਉਹ ਮੀਆਂ ਪਹਿਲੇ ਸਾਡੇ ਵੀਰਾ ਦਾ ਸ਼ਾਦਾ ਹੋ ਸੀ ਤੇ ਮੁੜ ਤੂੰ ਮੇਰੀ ਵਾਰੀ ਆਉ ਸੀ। ਚੌਧਰੀ ਛੋਟੇ ਚੌਧਰੀ ਸਾਹਿਬ ਵੀ ਬੜੇ ਕਾਲੇ ਹੈ। ਚੌਧਰੀ ਸਾਹਿਬ ਬੰਦੇ ਨਹੀਂ ਠੀਕ ਲੱਗਦੇ ਮੈਨੂੰ। ਉਹ ਤੈਨੂੰ ਬੰਦੇ ਕਮੰਦੇ ਦੀ ਪਛਾਣ ਹੀ ਨਹੀਂ ਹੈਗੀ। ਚੌਧਰੀ ਮੈਂ ਆ, ਮੈਂ ਬਿਹਤਰ ਸਮਝਣਾ ਕੀ ਹੈ। ਚੌਧਰੀ ਸਾਹਿਬ ਮੈਨੂੰ ਲੱਗਦਾ ਪਿਆ ਕਿ ਤੁਹਾਡੇ ਨੌਕਰਾਂ ਨੂੰ ਅਸੀਂ ਚੰਗੇ ਨਹੀਂ ਲੱਗਦੇ ਪਏ। ਚਲੋ ਕੋਈ ਗੱਲ ਨਹੀਂ, ਅਸੀਂ ਚਲੇ ਜਾਂਦੇ ਹਾਂ ਕਿਧਰੇ ਹੋਰ ਦੇ। ਨਹੀਂ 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 ਬੋ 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 ਬੈਠੋ ਬੈਠੋ। ਤੁਸੀਂ ਬੋ, ਅਸੀਂ ਉਹਨੂੰ ਚੈੱਕ ਦਿੰਦੇ ਆ, ਉਹਦਾ ਇੱਕ ਪਿੱਛੇ ਤੇ ਘਰੇ ਲਵਣ ਦਾ ਕੰਮ ਹੀ ਕੋਈ ਨਹੀਂ। ਬੈਠ ਬੈਠ। ਨਹੀਂ ਅਸੀਂ ਕਿਸੇ ਦਾ ਉਹ ਨਹੀਂ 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 ਜਨਾਬ ਬੈਠੋ, ਪੁਰਾਣੇ ਨੇ ਤੁਸੀਂ ਸਾਡੇ, ਤੁਸੀਂ ਬੋ ਏ ਆ ਚੱਲ ਵਗ ਜਾ ਪਰਾਂ ਚਾਚ ਜੀ, ਨਹੀਂ ਤਾਂ ਤਾ ਚੱਲ ਪਰਾਂ ਬੰਦੋਬਸਤ ਹੈ ਤੇ ਮਿਹਰਬਾਨੀ ਕਰ ਦਿਓ, ਨਹੀਂ ਤੇ ਗੱਲਾਂ ਨਾਲ ਤਾਂ ਬੰਦਾ ਨਹੀਂ ਰਚਦਾ ਜੀ। ਹਾਂ ਕਿਉਂ ਨਹੀਂ ਕਿਉਂ ਨਹੀਂ, ਖਾਵਣ ਪੀਵਣ ਨੂੰ ਅਲਹਮਦੁਲਿਲਾ ਬੜਾ ਕੁਝ ਹੈ। ਉਹ ਮੌਲਾ ਬਖਸ਼ਾ ਚਲਾ ਮੇਰੇ ਨਾਲ, ਇਹਨਾਂ ਪੁਰਾਣੇ ਵਾਸਤੇ ਖਾਵਣ ਪੀਵਣ ਦਾ ਇੰਤਜ਼ਾਮ ਕਰੀਏ। ਖਾਵਣ ਪੀਵਣ ਦਾ ਬੰਦੋਬਸਤ ਸਾਰਾ ਹੋਇਆ ਤੇ ਸਿਰਫ ਖਾਣਾ ਲਿਆਉਣ ਵਾਲੀ ਗੱਲ। ਅੱਛਾ ਹਾਂ, ਵੈਰੀ ਗੁੱਡ। ਚਲ ਮੱਛੀ ਦੇ ਪਕੌੜੇ ਜ਼ਰੂਰ ਲਈ ਆ, ਸਾਰਾ ਕੁਝ ਖਵਾਸ ਹੈ ਜਨਾਬ, ਸਾਰਾ ਕੁਝ ਖਵਾਸ ਹੈ। ਹਾਂ ਮੇਰੀ ਭੈਣ ਬੜੇ ਸ਼ੌਂਕ ਨਾਲ ਖਾਂਦੀ ਹੈ ਮੱਛੀ ਦੇ ਪਕੌੜੇ, ਸਾਰਾ ਕੁਝ। ਵਾਹ ਭਾਈ ਮੌਲਾ ਬਖਸ਼ਾ ਵਾਹ, ਆ ਤਾਂ ਤੂੰ ਬੜਾ ਚੰਗਾ ਕੰਮ ਕੀਤਾ। ਜਦੋਂ ਇਹ ਕੀਤਾ ਚੰਗਾ ਕੰਮ ਹੀ ਕੀਤਾ, ਕਹਿੰਦਾ ਕਿਹੜਾ ਦਾ ਮੈਂ ਕੀਤਾ ਦੱਸ। ਮੈਂ ਤਾਂ ਕਦੀ ਸੋਚਿਆ ਹੀ ਨਹੀਂ ਆ ਯਾਰ ਕਿ ਮੇਰਾ ਛੋਟਾ ਭਰਾ ਮੇਰਾ ਐਡਾ ਖੈਰ ਖਾ ਹੈ। ਅਯੋ ਗੱਲ ਤੇਰੀ ਠੀਕ ਹੈ, ਹੁਣ ਬਈ ਗੱਲ ਦੱਸ, ਜਿਹੜਾ ਕਰਜ਼ਾ ਦੱਸੀ ਤਲਾ ਇੰਨਾ ਕਰਜ਼ਾ ਉਹ ਕਿਵੇਂ ਲਾਉਣਾ? ਹਾਂ ਯਾਰ ਗੱਲ ਤਾਂ ਮੌਲਾ ਬਖਸ਼ਾ ਤੇਰੀ ਸੋਚਣ ਵਾਲੀ ਹੈ, ਪਰ ਤੂੰ ਇੰਜ ਕਰ ਵੀ ਇਹ ਫੜ ਗੱਡੀ ਦੀ ਚਾਬੀ, ਗੱਡੀ ਫੂਕ ਦੇ, ਗੱਡੀ ਵੇਚ ਦੇ, ਵੇਚ ਦੇ ਤੇ ਮੇਰੇ ਵਾਲੀ ਜਿਹੜੀ ਸਕੂਟਰ ਹੈ ਉਹ ਵੀ ਵੇਚ ਦੇ। ਉਹ ਵੀ ਵੇਚ ਦੇ ਨਾਂ ਦਾ ਕਰਜ਼ਾ ਪੈੜੇ ਲਾ ਸਾਂ ਤੇ ਉਹ ਛੇਰ ਤੇਰੀ ਵਰਜਾਈ ਬਣਸੀ। ਗੱਲ ਤਾਂ ਤੇਰੀ ਸਲਾਹ ਵਾਲੀ ਹੈ, ਲੇਕਿਨ ਜਹਾਨ 'ਚ ਵੀ ਗੰਦੀ ਹੋ ਜੇ ਸਾਡੀ ਗੱਡੀ ਵੇਚੀ ਵਜੇ। ਓਏ ਫੂਕ ਦੇ, ਗੱਡੀਆਂ ਬਣ ਜਾਸਣ, ਸਵਾਣੀ ਨਹੀਂ ਬਣਨੀ। ਆਏ ਵੇਖ ਹੁਣ ਗੱਲ ਸੋਹਣੀ ਕੀਤੀ, ਅੱਲਾ ਤੇਰਾ ਭਲਾ ਕਰੇ, ਗੱਡੀ ਹੁਣ ਫੂਕ ਦੋ ਯਾਰ। ਤੇਰੇ ਦੇ ਕਲੇਜੇ 'ਚ ਖੁੱਬ ਗਈ ਗਈ ਤੇ ਫੂਕ ਦੇ ਯਾਰ, ਬੜਾ ਫੂਕ ਦੇ, ਫੂਕ ਦੇ, ਫੂਕ ਦੇ। ਐਡੀ ਸੋਹਣੀ ਰਨ ਨਿਕਲਣੀ ਨਹੀਂ ਚਾਹੀਦੀ। ਛੱਬੀਆ ਸੋਹਣਾ ਘਰ ਮੈਂ ਆਦੀ ਬਹਿਣ ਵਾਸਤੇ ਲੱਭ ਦਿੱਤਾ, ਖਾਂਦਾ ਪੀਂਦਾ ਰਜਦਾ ਐਸ਼ ਕਰਸੇ, ਤੂੰ ਆਦੀ ਸਲਾਹ ਵੀ ਦੱਸ ਲੈ ਮੈਨੂੰ, ਕੀ ਤੇਰੀ ਸਲਾਹ ਹੈ? ਭਾਈਜਾਨ ਮੈਂ ਕਦੀ ਪਹਿਲੇ ਤੁਹਾਡੇ ਫੈਸਲੇ ਤੇ ਬੋਲੀ? ਓਏ ਹੋਏ ਤੇਰੀਆਂ ਇਹ ਗੱਲਾਂ ਦੀ ਵਜ੍ਹਾ ਤੋਂ ਅਸੀਂ ਖਾਂਦੇ ਪੀਂਦੇ ਪਏ ਆ, ਐਸ਼ ਕਰਦੇ ਪਏ ਆ। ਬਾਉ ਮੇਰਾ ਹੀ ਖਿਆਲ ਰੱਖੀ, ਕੱਲਾ ਨਾਰ ਬਲਾ ਨਖੇਰ ਜਾਵੀ। ਤੂੰ ਤਾਂ ਲਾਂਤੀਆ ਜਿਤਨਾ ਖਾਣਾ ਹੈ ਉਤਨਾ ਬੋਏ ਤੇ ਵੜਦਾ ਪਿਆ। ਉਹ ਕਾਇਸ਼ਾ ਬਲਾ ਮੈਂ ਦਿੰਦਾ ਹੀ ਆ ਤੇ ਬੋੜੀ ਹੈ ਤੇ ਖਾ ਖਾ ਕੇ ਤੇਰਾ ਪੂਰਾ ਹਾਲ ਹੋਇਆ ਪਿਆ, ਮੁੜ ਵੀ ਸੁੱਕਦਾ ਜਾਂਦਾ। ਤੇ ਜੇ ਬੇਈਮਾਨੀ ਕੀਤੀ ਹੋਈ ਤੇ ਤੂੰ ਮੈਥੋਂ ਹੀ ਬੱਤੋਰ ਹੋ ਜਾਸੇ। ਮੈਂ ਕਦੀ ਝੂਠ ਮਾਰਿਆ? ਓ ਮੇਰੇ ਚਿਹਰੇ ਤੇ ਨੂਰ ਵੇਖ ਕਿਵੇਂ ਗਟਾਂ ਚੜੀਆਂ ਖੜੋਤੀਆਂ, ਨੂਰ ਦੀਆਂ ਸੱਚਾਈ ਦੀਆਂ ਇੰਨੀ ਗਟਾਂ। ਚੌਧਰੀ ਸਾਹਿਬ ਆ ਗਏ, ਚੌਧਰੀ ਸਾਹਿਬ। ਅਸਲਾਮ ਅਲੈਕੁਮ ਚੌਧਰੀ ਸਾਹਿਬ। ਵਾਲੇਕੁਮ ਸਲਾਮ, ਵਾਲੇਕੁਮ ਸਲਾਮ। ਵੇਖੋ ਚੌਧਰੀ ਸਾਹਿਬ, ਮੇਰੀ ਭੈਣ ਤੁਹਾਨੂੰ ਹੁਣੇ ਨਾਲ ਅਦਬ ਸਲਾਮ ਕਰਦੀ ਪਈ, ਬਹੁਤ ਅਦਬਾਂ ਵਾਲੀ ਭੈਣ ਹੈ ਮੇਰੀ। ਬੋਲੋ ਬਖਸ਼ਾ, ਦੇ ਇਹਨਾਂ ਨੂੰ ਪੈਸੇ। ਲਓ ਜਨਾਬ, 15 ਲੱਖ ਇੱਕ ਹੀ ਤੇ 5 ਲੱਖ ਨਾਲ ਅਲਹਿਦਾ ਹੀ ਸ਼ਾਦੀ ਵਾਸਤੇ। ਓਏ ਹੋਏ ਬੜੀਆਂ ਮਿਹਰਬਾਨੀਆਂ ਜਨਾਬ ਚੌਧਰੀ ਸਾਹਿਬ, ਤੁਸੀਂ ਸਾਡੀ ਮੁਸ਼ਕਲ ਵਕਤ ਦੇ ਵਿੱਚ ਕੰਮ ਆਏ ਹੋ ਤੇ ਸਾਡੀ ਜਾਨ ਵੀ ਤੁਹਾਡੇ ਵਾਸਤੇ ਹਾਜ਼ਰ ਹੈ ਚੌਧਰੀ ਸਾਹਿਬ, ਬੜੀ ਮਿਹਰਬਾਨੀ। ਤੇ ਪੈਸੇ ਹੁਣ ਆ ਗਏ ਤੇ ਤੂੰ ਪੈਸੇ ਵਾਪਸ ਕਰਕੇ ਆ ਉਹਨਾਂ ਨੂੰ, ਸਾਰਾ ਰੋਲਾ ਉਦਲਾ ਜ਼ਮੀਨਾਂ ਵਾਲਾ ਵੀ ਮੁਕਾ ਤੇ ਅਸੀਂ ਸ਼ਾਦੀ ਦੀਆਂ ਤਿਆਰੀਆਂ ਕਰਨੀਆਂ, ਤੁਸੀਂ ਵੀ ਸ਼ਾਦੀ ਦੀਆਂ ਤਿਆਰੀਆਂ ਕਰੋ। ਹਾਂ ਠੀਕ ਹੈ ਠੀਕ ਠੀਕ ਹੈ। ਮੈਂ ਇੱਕ ਗੱਲ ਤੁਹਾਡੇ ਨਾਲ ਅਲੱਗੀ ਚ ਕਰਨੀ ਚਾਹੁੰਦਾ, ਆ ਜਾਓ। ਹਾਂ ਕਰੋ ਚੌਧਰੀ ਸਾਹਿਬ, ਇੱਕ ਛੋਟੀ ਜਿਹੀ ਰਿਕੁਐਸਟ ਤੁਹਾਡੇ ਅੱਗੋਂ ਕਰਨੀ ਚਾਹੁੰਦਾ ਮੈਂ। ਰਿਕੁਐਸਟ ਇਹ ਹੈ ਕਿ ਜਨਾਬ ਮੈਂ 3 ਕੱਪੜਿਆਂ ਦੇ ਵਿੱਚ ਆਪਦੀ ਭੈਣ ਨੂੰ ਟੋਰਨਾ ਚਾਹੁੰਦਾ ਤੇ ਜਹੇਜ਼ ਜਹੂਜ਼ ਇਹੋ ਜਿਹਾ ਮਾਮਲਾ ਜਿਹੜਾ ਹੈ
ਉਹ ਵਿੱਚ ਨਾ ਲਿਆਓ ਨਾ ਗੱਡੀ ਪਾਓ ਸਵੇਰੇ ਤੁਸੀਂ ਦਸਤੀ ਸ਼ਾਦੀ ਕਰ ਲਓ ਇਹ ਤਾਂ ਅਸਲੂ ਚੰਗਾ ਹੈ ਰੌਲਾ ਛੱਡੋ ਪੁਰਾਣਿਆਂ ਦਾ ਜਹੇਜ ਦਾ ਛੱਡੋ ਪਰਾ ਤਿੰਨਾ ਕੱਪੜਿਆਂ 'ਚ ਤੂੰ ਬੈਂ ਟੁਰਨ ਵਾਲੀ ਗੱਲ ਕਰ ਬਸ ਇਹ ਮੇਰੇ ਤੋਂ ਬਾਹਰ ਲੱਥਾ ਇਹ ਹੁਣ ਆ ਗਿਆ ਤੁਹਾਡੇ ਤੇ ਸੁਬਾਹ ਇੱਥੇ ਦਰਬਾਰ ਸ਼ਰੀਫ ਤੇ ਤੁਸੀਂ ਆ ਜਾਣਾ ਮੈਂ ਬੈਂ ਨੂੰ ਦੁਲਹਨ ਬਣਾ ਕੇ ਲੈ ਆਉਂ ਸਾਂ ਤੇ ਤੁਸੀਂ ਜਨਾਬ ਲੈ ਕੇ ਵਗ ਜਾਣਾ ਅਗਾ ਆਪੇ ਨਿਕਾਹ ਕਰ ਲਵੇ ਲੈ ਭਾਈ ਵੇਖ ਗੱਲ ਦੀ ਚਾਸਾਈ ਹੈ ਨਾ ਆਏ ਗੱਲਾਂ ਹੁੰਦੀਆਂ ਨੇ ਚੰਗਿਆਂ ਬੰਦਿਆਂ ਦੀਆਂ ਨਹੀਂ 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 ਬਿਲਕੁਲ ਬਿਲਕੁਲ ਆਪਾਂ ਹਮੇਸ਼ਾ ਤਿਆਰੀਆਂ ਕਰੋ ਛੇਤੀ ਕਰੋ ਮੈਨੂੰ ਸਿਹਰੇ ਬੰਨੋ ਹਾਂ ਹਾਂ ਤੇਰਾ ਸਹੀ ਰਾਤ ਨਜ਼ਰ ਹੁੰਦੀ ਏ ਉਹ ਮੈਂ ਤਾਂ ਵਿੱਚੋਂ ਨਿਗਾਹ ਹੀ ਨਹੀਂ ਹੁੰਦਾ ਹੁਣ ਗੱਲ ਸੁਣ ਮੇਰੀ ਹਾਂ ਜਿਹੜੀਆਂ ਗੱਲਾਂ ਤੈਨੂੰ ਸਮਝਾਈਆਂ ਨਾ ਪੱਕਾ ਰਵੇਂ ਸਵਾਣੀ ਦੇ ਥੱਲੇ ਨਹੀਂ ਲੱਗਣਾ ਤਰੀਕਾਂ ਲਿਆ ਠੀਕ ਹੈ ਕਹਿੰਦਾ ਠੀਕ ਠੀਕ ਤੇ ਨਾ ਕੰਮ ਰੱਖ ਟਾਈਮ ਵੇਖਣ ਹਾਲੀ ਨਹੀਂ ਆਏ ਹੋ ਅਸਲਾਮ ਅਲੈਕਮ ਜੀ ਵਾਲੇਕਮ ਸਲਾਮ ਮਾਸ਼ਾਅੱਲਾ ਮਾਸ਼ਾਅੱਲਾ ਦੋਸਤਾ ਮੇਰੇ ਚ ਨਾ ਹੌਸਲਾ ਨਹੀਂ ਕਿ ਮੈਂ ਬੈਂਡ ਨੂੰ ਤੋੜ ਸਕਾਂ ਕੋਈ ਗੱਲ ਨਹੀਂ ਹੁਣ ਤੋੜ ਪਈ ਜੇ ਦਰਬਾਰ ਤੇ ਮੌਲਵੀ ਬੈਠਾ ਸੀ ਉਹਦੇ ਕੋਲ ਨਿਕਾਹ ਕਰਾ ਲਵੇ ਆ ਜੇ ਬੈਣਾ ਬੈਣਾ ਇਸ ਘਰ ਦੇ ਵਿੱਚੋਂ ਤੇਰੀ ਡੋਲੀ ਜਾਂਦੀ ਪਈ ਉਦੋਂ ਤੇਰਾ ਜਰੌਲਾ ਨਿਕਲਣਾ ਚਾਹੀਦਾ ਮੌਲਵੀ ਪਤਾ ਨੀ ਕਿਹੜੇ ਪਾਸੇ ਆ ਗਿਆ ਉਹ ਮੌਲਾ ਬਖਸ਼ਾ ਉਹ ਤੂੰ ਐਂ ਕਰ ਮੌਲਵੀ ਲੈ ਆ ਤੇ ਨਾਲ ਦੋ ਗਵਾਹ ਵੀ ਲੈ ਆ ਉਹ ਆਪਣੇ ਨੌਕਰ ਨੂੰ ਹੀ ਲਈ ਆਵੀ ਉਹ ਕੰਮ ਚੋਰ ਪਤਾ ਨਹੀਂ ਕਿੱਥੇ ਦਾ ਹੋਂਦਾ ਵੰਦਾ ਛੇਤੀ ਲੈ ਆ ਚੱਲ ਬਾ ਠੇਕ ਤੇ ਇੱਕ ਤਾਂ ਮੈਨੂੰ ਆ ਸਿਰੇ ਚ ਨਿਗਾਹ ਨਹੀਂ ਆਉਂਦਾ ਤੇ ਸੋਹਣਿਓ ਸਾਡੇ ਵੱਲ ਵੀ ਤਾਂ ਵੇਖੋ ਕੀ ਅਗਾ ਹਰ ਬਲਾ ਲੱਗੀ ਗਈ 15-20 ਲੱਖ ਰੁਪਈਆ ਵੀ ਲਾ ਛੱਡਿਆ ਤੇ ਮੌਲਵੀ ਟਾਈਮ ਤੇ ਨਹੀਂ ਆਉਂਦਾ ਪਿਆ ਹੁਣ ਮੈਥੋਂ ਤਾਂ ਸਬਰ ਨਹੀਂ ਆਉਂਦਾ ਪਿਆ ਮੈਂ ਤਾਂ ਗੁੜ ਚਾਹੂੰਗਾ ਮੁੜ ਵੇਖੀ ਜਾ ਸੀ ਲੱਗ ਜਾਂਦਾ ਪਤਾ ਤੂੰ ਲੰਤਾ ਵੇਖੀ ਮੈਸ ਮਿਲ ਮੈਸ ਮਿਲ ਓ ਮੋਲਿਆ ਹੈ ਬਾਉਦ ਹੁਣੇ ਚੀਕਾਂ ਨਿਕਲਣੇ ਸ਼ੁਰੂ ਹੋ ਗਈਆਂ ਓਏ ਆ ਕੀ ਲੈ ਆਂਦਾ ਓਏ ਓਏ ਕੀ ਹੋਇਆ ਕੀ ਹੈ ਓਏ ਆਪਣੇ ਨਾਲ ਧੋਖਾ ਹੋ ਗਿਆ ਓਏ ਉਹ ਨਹੀਂ ਆਈ ਹਾਂ ਮੈਂ ਤਾਂ ਜਿਵੇਂ ਨਾ ऐसी मजीद फनी वीडियोस देखने के लिए हमारे चैनल रचनावी टीवी को सब्सक्राइब करें।